ਮੋਦੀ ਸਰਕਾਰ ਵੱਲੋਂ ਵਧਾਈਆਂ ਜਾ ਰਹੀਆਂ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਖਿਲਾਫ ਕਾਂਗਰਸ ਪਾਰਟੀ ਦੇ ਆਗੂਆਂ ਵੱਲੋਂ ਪੰਜਾਬ ਭਰ ਵਿੱਚ ਮੋਦੀ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਜਿਸ ਦੇ ਚਲਦੇ ਨਾਭਾ ਦੇ SDM ਦਫ਼ਤਰ ਅੱਗੇ ਕਾਂਗਰਸੀ ਆਗੂਆਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪਿੱਠ ਸਿਆਪਾ ਕਰਕੇ ਮੋਦੀ ਦਾ ਪੁਤਲਾ ਫੂਕ ਕੇ ਨਾਭਾ ਦੇ ਤਹਿਸੀਲਦਾਰ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ ਉਸ ਮੁਜ਼ਾਹਰਾ ਕੀਤਾ ਗਿਆ ਇਹ ਸਾਰੇ ਪੰਜਾਬ 'ਚ ਕੀਤਾ ਗਿਆ ਵੱਖ ਵੱਖ ਬਲਾਕਾਂ 'ਚ ਸਾਡੇ ਬਲਾਕ ਦੀ ਪੂਰੀ ਕਾਂਗਰਸ ਦੀ ਟੀਮ ਦਿਹਾਤੀ ਦੀ ਸ਼ਹਿਰੀ ਦੀ ਅੱਜ ਜਿਹੜੀਆਂ ਤੇਲ ਦੀਆਂ ਵਧੀਆਂ ਹੋਈਆਂ ਕੀਮਤਾਂ ਨੇ ਉਹਦੇ ਖਿਲਾਫ ਅਸੀਂ ਰੋਸ ਕਰ ਰਹੇ ਹਾਂ ਦੇਖੋ ਜਿਵੇਂ ਇਹਨਾਂ ਨੇ GST 'ਚ ਸਾਰੀਆਂ ਚੀਜ਼ਾਂ ਲੈ ਲਈਆਂ ਤੇਲ ਨੂੰ ਵੀ ਸਾਡੀ ਡਿਮਾਂਡ ਹੈ ਵੀ GST 'ਚ ਲਿੱਤਾ ਜਾਵੇ ਤਾਂ ਕਿ ਤੇਲ ਦਾ ਰੇਟ ਘੱਟ ਜੇ ਜਿਹੜਾ ਆਮ ਪਬਲਿਕ ਹੈ ਕਿਸਾਨ ਹੈ ਚਾਹੇ ਕੋਈ ਵੀ ਵਪਾਰੀ ਹੈ ਸਾਰੇ ਇਸ ਤੋਂ ਦੁਖੀ ਨੇ ਤੇਲ ਦੀਆਂ ਜਿਹੜੀਆਂ ਕੀਮਤਾਂ ਵਧੀਆਂ ਹੋਈਆਂ ਪੈਟਰੋਲ ਤੋਂ ਵੀ ਡੀਜ਼ਲ ਤੋਂ ਸਾਰੇ ਦੁਖੀ ਨੇ ਇਸ ਲਈ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਇਹਨਾਂ ਚੀਜ਼ਾਂ ਦੇ ਵਿੱਚ ਜਨਤਾ ਨੂੰ ਹੈਰਾਨ ਪਰੇਸ਼ਾਨ ਨਹੀਂ ਕਰਨਾ ਚਾਹੀਦਾ ਸਾਡੀ ਇਹੀ ਮੰਗ ਹੈ ਪੁਰਜੋਰ ਕਾਂਗਰਸ ਪਾਰਟੀ ਦੀ ਸਾਡੇ ਡੱਲਾ ਸਾਹਿਬ ਬੈਠੇ ਨੇ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਧਰਨਾ ਦਿੱਤਾ ਵੀ ਇਹ ਚੀਜ਼ਾਂ ਦੇ ਉੱਤੇ ਕੰਟਰੋਲ ਕਰਨਾ ਚਾਹੀਦਾ ਨਾਭਾ ਤੋਂ ਬ੍ਰਿਜ ਖੁਰਾਣਾ ਦੀ ਰਿਪੋਰਟ ਚੈਨਲ 2